ये तो पहाड़े बहुत वधिया शॉर्ट शॉर्ट रास्ता। बंदरों को दोस्तों डाल के देखते हैं, उनके लिए लाए तो थे सामान हम। आया आया दोस्तों एक और लोकेशन देखियो, बहुत ही वधिया तुहानू लगेगी। सूरज दी पहली किरणा नाल बहुत ही वधिया एटमोसफेयर इत्थे बनया होया। शाबाश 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 शाबाश। लै भी दोस्तों फिर आ गए आपां पहाड़ां ते, आ गावां गऊ माता बहुत फिरदी इत्थे बई पहाड़ां दे विचों विच आउण वाले हो गए जी, विच आए जी पहाड़ां दे। अज आपां जा रहे हां दोस्तों, पता ना कित्थे जा रहे हां आपां, परोर। तां ये जो टूर आ बने रहे हो मेरे नाल, ये टूर दे दौरान तुहानू वधिया वधिया लोकेशनस जो रूट्स ने, रूट्स तो एक मंजिल का मंजिल तो ज़्यादा नज़ारा आता रूट्स विच, ये एटमोसफेयर तुहानू दिखावांगे, लैंडस्केप्स सीनरी दोस्तों बहुत वधिया, सफ़र इंजॉय करने वाला वा। ये हुण फिर परोड जाके मिलांगे तुहानू। हुण टाइम होया 6 बज गए पूरे 6:00 ते हुण अजे चानना होना शुरू होया वा, तुहानू क्लैरिटी इन्नी आ नहीं रही होगी क्योंकि शैडो जोड़ा अजे हैगी है। दिखाने तुहानू पहाड़, ये डिफरेंट रूट है जिन्होंने पिछली बार जी बोटा सत्संग घर बोटा जिन्होंने टूर नहीं देखे वो भी देख सकता बाद च, पर ये डिफरेंट रूट आ, सेम नहीं है। इस बार असं दूए रूट तो आए हैं। अज अब्बा जी का प्रोग्राम हैगा वा परोर, दर्शन क्वेश्चन आंसर भी दोस्तों आउणगे, ते की उन्होंने सत्संग च किया वो भी कल वीडियो आऊगी उहदी भी। ओहो दोस्तों मज़ा आ गया भाई, मज़ा आ गया, आए हाय हाय हाय, क्या बात है दोस्तों। मैं रोक नहीं सकिया अपने आप नूं इत्थे इस जगह ते रुकन नूं। ओहो व्यू है दोस्तों इदां दा, क्या बात है, देख सकते हो तुसीं। ओहो सीनरी देखो दोस्तों, खाइयां दिख रही ने इत्थे मैनूं दोस्तों, देख सकते हो आप, यहाँ मुझे खाइयां दिख रही हैं पूरा, यहाँ पे ना पहाड़ों से ढका पड़ा है। ये देखो पता नहीं कैसे दिख रहा है आपको, क्या बात है अद्भुत नज़ारा। वो यहाँ आकर ही आपको पता लगेगा, ऐसे नहीं पता लगेगा कैमरे में। ओहो इस जगह जो हम अभी खड़े हैं दोस्तों, इतनी ब्यूटीफुल ये सीनरी है, ये जगह ये साइट बहुत ही अच्छी है दोस्तों। इस टूर पर दोस्तों बने रहना मेरे साथ, बहुत ही जानदार होने वाला ये टूर। तो दोस्तों जाके मिलते हैं सीधा परोर सत्संग सेंटर और ये टूर को एंजॉय करना मेरे साथ। और जो दोस्त चैनल पे नए हैं वो चैनल को सब्सक्राइब भी कर दो दोस्तों। ये दोस्तों बंदर देख सकते हो आप, रास्ते में बंदर बहुत ज़्यादा मिलेंगे आपको, ये बंदर रास्ते में बहुत हैं। यहाँ पे दोस्तों एक बंदर भी मिलेंगे और एक गऊ माता, गायें यहाँ पे बहुत आएंगी रास्ते में, तो बचा के चलाना पड़ेगा आपको। वैसे भी रास्ते ऐसे हैं कि आपको बचा के ही चलाना पड़ेगा यहाँ पे व्हीकल। बंदरों को दोस्तों डाल के देखते हैं, उनके लिए लाए तो थे सामान हम। आया आया आयो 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 आ आ आ गए दोस्तों बंदर आ गए, तो पैर पूना जान मैनू। आया आया डरते बहुत ने बंदर यार, खा रहे हैं भी दोस्तों। इन जो जानवर हैं, इन बंदरों पर, इन जानवरों पर थोड़ा तरस आता है कि कौन इनको देखता होगा, कौन पूछता होगा इनको। लोकेशन दोस्तों एक और आ गई, लो भी दोस्तों सूरज की पहली किरणें निकल आई हैं, हुण दिखाने हैं तुहानू। बहुत ब्यूटीफुल इत्थे हैगा दृश्य देखन लायक ही है। लाशा
ਵੀਡੀਓ ਨੂੰ ਦੋਸਤੋ ਲਾਈਕ ਵੀ ਕਰ ਦਿਓ, ਲਾਈਕ ਕਰਨਾ ਭੁੱਲ ਜਾਂਦੇ ਹੋ ਤੁਸੀਂ ਤਾਂ ਜੋ ਹੋਰਾਂ ਤੱਕ ਵੀ ਪਹੁੰਚੇ। ਹੋਟਲ ਦੇਖੋ ਨਾਲ ਹੀ ਆਏ ਕੰਢੇ ਦੇ, ਕੁਛ ਕੁਛ ਹੋਟਲ ਸਾਥ ਮੇਂ ਆ ਜਾਂਦੇ ਹੈ, ਅੱਛੇ ਹੋਟਲ ਵੀ ਅੱਛੇ ਹੈ ਯਹਾਂ ਪੇ। ਰੂਟ ਹੀ ਅਲੱਗ ਹੈ, ਚਿੰਤਪੁਰਨੀ ਕੋ ਵੀ ਜਾਤਾ ਹੈ ਯੇ, ਚਿੰਤਪੁਰਨੀ ਮਾਂ ਚਿੰਤਪੁਰਨੀ ਔਰ ਵੀ ਕੁਛ ਲਿਖਾ ਹੋਦਾ। ਤੋ ਜੋ ਭਾਈ ਪੰਜਾਬ ਕੇ ਬਾਹਰ ਸੇ ਹੈ ਯਾ ਹਿਮਾਚਲ ਕੇ ਬਾਹਰ ਸੇ ਜੋ ਨਹੀਂ ਆਏ ਕਭੀ ਵੋ ਦੇਖ ਸਕਤੇ ਹੈ, ਸਬਸੇ ਜ਼ਿਆਦਾ ਬੈਨੀਫਿਟ ਉਨ੍ਹੀਂ ਕੋ ਹੈ। ਦੋਸਤੋ ਇੱਕ ਹੋਰ ਲੋਕੇਸ਼ਨ ਦੇਖਿਓ, ਬਹੁਤ ਹੀ ਵਧੀਆ ਤੁਹਾਨੂੰ ਲੱਗੂਗੀ, ਸੂਰਜ ਦੀ ਪਹਿਲੀ ਕਿਰਨਾਂ ਨਾਲ ਬਹੁਤ ਵਧੀਆ ਐਟਮੋਸਫੇਅਰ ਇੱਥੇ ਬਣਿਆ ਹੋਇਆ। ਆਹਾ ਕਿਆ ਬਾਤ ਹੈ, ਓ ਖਾਈਆਂ ਹੀ ਖਾਈਆਂ ਭਰਾਵਾ ਬਚਾ ਕੇ, ਇੱਥੋਂ ਦੇਖ ਸਕਦੇ ਤੁਸੀਂ ਇੱਕ ਮਾਰਕੀਟ ਲੰਘ ਕੇ ਆਏ ਹਾਂ ਅਸੀਂ। ਖੈਰ ਤੁਸੀਂ ਵਿਊ ਦੇਖੋ, ਓਹੋ ਚਿੜੀਆਂ ਦੀ ਚਹਿਚਹਾਟ, ਦੂਰ ਤੱਕ ਨਜ਼ਰ ਦੜਾਉਂਗੇ ਪਹਾੜੇ ਨੇ ਅਤੇ ਖਾਈਆਂ ਹੀ ਖਾਈਆਂ, ਬਿਊਟੀਫੁਲ ਨੇਚਰ। ਕੋਈ ਨਹੀਂ ਦੋਸਤੋ, ਤੁਹਾਨੂੰ ਹੁਣ ਜਾ ਕੇ ਮਿਲਦੇ ਹਾਂ ਪਰੋਰ ਸਤਸੰਗ ਘਰ, ਜੋ ਕਭੀ ਆਏ ਨਹੀਂ ਹੈ ਪੰਜਾਬ ਕੇ ਬਾਹਰ ਸੇ ਹੈ ਯਾ ਹਿਮਾਚਲ ਕੇ ਬਾਹਰ ਸੇ ਹੈ, ਉਨਕੇ ਲਈ ਬਹੁਤ ਹੀ ਅੱਛੀ ਇਹ ਓਪਰਚੁਨਿਟੀ ਹੈ। ਹਜ਼ਾਰੇ ਕਿਤਾਬਾਂ ਆਲਮ ਹੋਈ ਪਾਰੀ, ਹਰ ਇੱਕ। दोस्तों रश बहुत ज़्यादा हो गया था ट्रैफिक, और ये एक दूसरा रास्ता एक शॉर्ट रास्ता हमें मिल गया था जो एक एडवेंचर भरा आप कह सकते हो, बिल्कुल पहाड़ों के बीच में से और चारों तरफ जंगली जंगल, यहाँ के रास्तों का अलग ही मजा है। और पार्किंग नंबर दोस्तों 30 हमें मिल गई थी बहुत पीछे, उसके बाद हमने हेल्पलाइन ली और हेल्पलाइन से हम मेन जो सेंटर है वहाँ पहुँचे। सेंटर दोस्तों बिल्कुल पहाड़ के ऊपर ही है, जो दोस्त नहीं आए कभी उनके लिए बता रहा हूँ। और दर्शन तो दोस्तों बहुत ही अच्छे हो गए थे बाबा जी के। और दोस्तों जो अगली वीडियो होगी वो आप जरूर देखना, उसका वेट आप जरूर करना, उसमें मैं आपको मेन मेन जो लोकेशन है जो मेन सेंटर है वो आपको दिखाऊंगा और जो मेन मेन स्पॉट्स होंगे। तो अगली वीडियो का आप वेट जरूर करना, वो शायद मैं कल डालूं और उसमें मैं जो क्वेश्चन आंसर होंगे वो भी आपको बताऊँगा। जैसे भोटा वाली वीडियो को आपने बहुत प्यार दिया, इसलिए चैनल को सब्सक्राइब करके बेल आइकन दबा के ऑल पे क्लिक कर दो, ताकि जैसे ही मैं वो वीडियो डालूँ आप तक उसकी नोटिफिकेशन उसी टाइम आ जाए। ਪੜਨੇ ਨਾ ਜਾਣਨੇ ਭੁੱਲੇ ਫਿਰਨੇ ਵਿਚਾਰੇ ਇੱਕ ਨਿਗਾਹ ਜੇ ਆਸ਼ਕ ਵੇਖੇ ਬਸ ਪਹੁੰਚ ਗਏ ਹੁਣ ਤਾਂ ਪਹੁੰਚ ਗਏ ਹੁਣ ਤਾਂ ਆਪਾਂ ਇਹ ਤਾਂ ਪਹਾੜ ਬਹੁਤ ਵਧੀਆ। ਸ਼ਾਰਟ ਰਸਤਾ ਕਿਸੇ ਨਗਰੀ ਚਾੜੇ ਹਾਂਜੀ ਹਾਂਜੀ ਇਸ਼ਕ ਅਕਲ ਵਿੱਚ ਮੰਜ਼ਿਲ ਪਾਰੀ ਆਂਦੇ ਪਾੜੇ। ਅੱਛਾ ਮਤਲਬ ਦੁੱਧ ਵਾਲੀ ਹੈ ਨਾ? ਹਾਂ ਦੁੱਧ ਖੋਇਆ ਫਲੇਵਰ ਕੀ ਨਹੀਂ ਕੁਲਫੀ ਆਦਿ। ਅੱਛਾ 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 ਖੋਇਆ ਤਾਂ ਔਰ ਕਿਆ ਹੁੰਦਾ ਇਸਮੇ? ਦੁੱਧ ਖੋਇਆ ਇਲਾਚੀ ਫਲੇਵਰ ਟੇਸਟ ਰਹਿਤਾ ਇਸਕਾ। ਬਸ ਯਹੀ ਹੈ? ਨਹੀਂ ਬਸ ਯਹੀ ਹੈ। ਵੋ ਨਹੀਂ ਸਰ ਦੂਸਰੀ ਪੈਕਟ ਵਾਲੀ? ਪੈਕਟ ਵਾਲੀ ਬਸ ਇੱਕ ਹੀ ਮਾਲ ਹੈ ਔਰ ਨਹੀਂ। ਨਹੀਂ ਉਹ ਜੋ ਜੋ ਉਨਕੋ ਦੇ ਰਹੇ ਥੇ। ਕਿਸਕੋ? ਉਨਕੋ ਜੋ ਦੇ ਰਹੇ ਥੇ। ਵੋ ਯਹੀ ਹੈ। ਅੱਛਾ ਇੱਧਰ ਠੰਡਾ ਪਾਣੀ ਮਿਲਦਾ ਪੀਣ ਵਾਲਾ ਹੀ ਹੈ? ਹਾਂ ਬੌਲੀ ਹੈ ਨਾ।
ਡੈਮ ਕਿੱਥੇ ਹੈ? ਅੱਛਾ ਡੈਮ ਹੈ ਇਹ ਥੋੜਾ ਉਹ ਹੱਗਾ ਵੀਡੀਓ ਬਣਾਉਣੀ ਇਹਦੀ ਉਹ ਡੈਮ ਵਾਲਾ ਤਾਂ ਪੀਣ ਵਾਲਾ ਹੋਣਾ ਪਾਣੀ ਮੇਰੇ ਖਿਆਲ ਨਾਲ ਠੰਡਾ ਹੋਵੇ ਨਾ ਚੈੱਕ ਕਰਕੇ ਆਉਂਦੇ ਹਾਂ ਜੇ ਪੀਣ ਲੱਗ ਉਹ ਤਾਂ ਡੈਮ ਜਰਨਾ ਠੰਡਾ ਪਾਣੀ ਚਲੋ ਉੱਦਾਂ ਸਾਫ ਆ ਪਰ ਪੀ ਮਤਲਬ ਪੀਣ ਵਾਲਾ ਨਹੀਂ ਹੈਗਾ ਹੈ ਨਾ ਕੋਈ ਨਹੀਂ ਕੋਈ ਨਹੀਂ ਦੋਸਤੋ ਸ਼ੱਕ ਕਹਿਣ ਕੋ ਕੀ ਮਤਲਬ ਕਹਿ ਨਹੀਂ ਸਕਦੇ ਕੁਛ ਪੀ ਵੀ ਸਕਦੇ ਹਾਂ ਝਰਨੇ ਕਾ ਪਾਣੀ ਨਹੀਂ ਵੀ ਪੀ ਸਕਦੇ ਪਿਆਸ ਬਹੁਤ ਲੱਗੀ ਸੀ ਯਾਰ ਇੱਥੋਂ ਨਾ ਪਾਰਕਿੰਗ ਹੋ ਗਈਆਂ ਫੁੱਲ ਸਾਰੀਆਂ ਅਤੇ ਅੱਗੇ ਜਗ੍ਹਾ ਨਹੀਂ ਹੈਗੀ ਅਤੇ ਇੱਥੋਂ ਥੋੜ੍ਹਾ ਜਿਹਾ ਪੈਦਲ ਆਉਣਾ ਪਿਆ ਹੈਲਪਲਾਈਨ ਮਿਲ ਗਈ ਸੀ ਪਾਰਕਿੰਗ ਨੰਬਰ ਦੋਸਤੋ 30 ਮਿਲੀ ਆ ਮੁਝੇ ਯਹਾਂ ਸੇ ਥੋੜ੍ਹਾ ਪੈਦਲ ਆਉਣਾ ਪੜ ਗਿਆ ਸੰਗਤ ਵੀ ਹੈ ਕਾਫੀ ਉਸ ਤੋਂ ਮੰਮੀ ਥੱਕ ਗਈ ਹੈ ਬਈ ਪੂਰੀ ਪੂਰੀ ਬਸ ਹੋ ਗਈ ਹੈ ਪਾਰਕਿੰਗ ਮੈਂ ਪਹੁੰਚ ਗਏ ਮੰਮੀ ਤੋਂ ਥੱਕ ਗਈ ਹੈ ਬਈ ਥੱਕਣਾ ਹੀ ਹੈ ਇੰਨੀ ਉੱਚੀ ਚੜ੍ਹਾਈ ਆ ਕੀ ਕਰਦੀ ਸੀ ਨਾ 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 ਬਸ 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 ਕਹਿੰਦੀ ਲੋ ਬਈ ਦੋਸਤੋ ਤੋ ਬਈ ਮਜ਼ਾ ਆ ਗਿਆ ਪ੍ਰੋਰ ਸਤਸੰਗ ਸੈਂਟਰ ਮਾਊਂਟੇਨ ਪਹਾੜ ਕੀ ਚੋਟੀ ਪਰ ਹੈ ਪਹਾੜ ਪਰ ਚੜ੍ਹਤੇ ਚੜ੍ਹਤੇ ਆਪ ਥੱਕ ਜਾਓਗੇ ਦੋਸਤੋ ਇਤਨਾ ਇਤਨੀ ਬਾਤ ਤੋਂ ਸ਼ੋਰ ਹੈ ਔਰ ਜਬ ਉਤਰੋਗੇ ਤੋ ਭਾਗਤੇ ਹੋਏ ਉਤਰੋਗੇ ਨੀਚੇ ਇਤਨੀ ਜ਼ਿਆਦਾ ਵੋ ਹੈ ਹਲਾਨ ਢਲਾਨ ਬਹੁਤ ਜ਼ਿਆਦਾ ਹੈ ਤੋ ਜੋ ਨਹੀਂ ਆਇਆ ਥਾ ਇਸ ਸੈਂਟਰ ਮੇਂ ਉਸਕੇ ਲੀਏ ਯੇ ਵੋ ਅੱਛੀ ਓਪਰਚੁਨਿਟੀ ਵੋ ਦੇਖ ਸਕਤਾ ਹੈ ਯੇ ਵਾਦੀਆਂ ਯੇ ਪਹਾੜੋਂ ਕੇ ਬੀਚ ਮੇਂ ਜੋ ਯੇ ਜਗ੍ਹਾਏ ਹੈ ਇਸਕਾ ਕਿਆ ਹੀ ਕਹਿਨੇ ਹਾਂ ਹਾਂ ਯੇ ਵਹੀ ਸੀਕਰੇਟ ਰਸਤਾ ਹੈ ਜਹਾਂ ਸੇ ਹਮ ਆਏ ਥੇ ਮੇਨ ਰਸਤਾ ਨਹੀਂ ਹੈ ਯੇ ਪਹਾੜੋਂ ਕੇ ਬੀਚ ਵਾਲਾ ਰਸਤਾ ਹੈ ਬਈ ਦੋਸਤੋ ਯੇ ਟੂਰ ਇੱਕ ਐਡਵੈਂਚਰ ਭਰਾ ਬੋਲ ਸਕਦੇ ਹੋ ਆਪ ਔਰ ਜਿਨ੍ਹਾਂ ਬੋਟਾ ਸਤਸੰਗ ਸੈਂਟਰ ਕੀ ਨਹੀਂ ਦੇਖੀ ਉਹ ਵੀ ਲੋਕੇਸ਼ਨ ਬਹੁਤ ਅੱਛੀ ਉਹ ਵੀ ਜ਼ਰੂਰ ਦੇਖਣਾ ਉਸਕਾ ਟੂਰ ਵੀ ਮੈਂ ਡਿਸਕ੍ਰਿਪਸ਼ਨ ਬਾਕਸ ਮੇਂ ਲਿੰਕ ਡਾਲ ਦੂੰਗਾ ਦੋਸਤੋ ਉਹ ਵੀ ਆਪ ਜਾ ਕੇ ਜ਼ਰੂਰ ਦੇਖਣਾ ਬਹੁਤ ਅੱਛੀ ਉਹ ਵਲੌਗ ਬਣਾ ਦੇਖ ਸਕਦੇ ਹੋ ਦੋਸਤੋ ਯਹਾਂ ਪੇ ਯੇ ਕੱਚੇ ਘਰ ਯੇ ਪਹਾੜੋਂ ਮੇਂ ਜੋ ਘਰ ਹੈ ਯੇ ਕੱਚੇ ਘਰ ਹੈ ਪੂਰੇ ਇਹ ਦੇਖੋ ਔਰ ਉੱਪਰ ਯੇ ਪਹਾੜ ਕੋਈ ਵੀ ਜਾਨਵਰ ਜੂਨਵਰ ਛੋਟਾ ਮੋਟਾ ਆ ਸਕਦਾ ਯਹਾਂ ਪੇ ਪੂਰਾ ਵਿਲੇਜ ਏਰੀਆ ਯੇ ਪਹਾੜੋਂ ਕੇ ਬੀਚੋ ਬੀਚ ਹਮ ਖੜੇ ਹੈ ਹੋ ਜਾਤਾ ਹੈ ਰਸਤਾ ਪੂਰਾ ਓ ਯੇ ਬਾਂਸ ਕੇ ਬੜੇ ਬੜੇ ਯੇ ਪੇੜ ਦੇਖ ਸਕਦੇ ਹੋ ਆਪ ਕਿੰਨੇ ਵੱਡੇ ਵੱਡੇ ਜੋ ਬਾਂਸ ਦੇ ਦਰਖਤ ਪੇੜ ਹੈਗੇ ਨੇ ਬਾਂਸ ਦੇਖੋ ਕੀ ਹੈ ਬੱਲੇ ਬੱਲੇ ਹੋਏ ਜੰਗਲ ਦੇਖੋ ਕਿੱਡਾ ਇੱਥੇ ਜਾਨਵਰ ਜੂਨਵਰ ਜਿਵੇਂ ਚਿੱਤਾ ਚੁੱਤਾ ਜਾਂ ਕਲੈਵਰ ਫੋਕਸ ਜਾਂ ਛੋਟੇ ਬਾਂਦਰ ਬੁੰਦਰ ਨਾ ਅਕਸਰ ਦੇਖੇ ਜਾਂਦੇ ਆ ਇਹ ਪਿੰਡ ਵਾਲੇ ਜਿਨ੍ਹਾਂ ਦੇ ਕੱਚੇ ਘਰ ਹੈਗੇ ਨੇ ਇਹਨਾਂ ਨੂੰ ਪਤਾ ਚੰਗੀ ਤਰ੍ਹਾਂ ਇੱਥੇ ਜੋ ਇੱਥੇ ਦੇ ਲੋਕਲਸ ਹੈਗੇ ਨੇ ਆਜਾ ਆਜਾ ਆ ਘੁੱਗੂ ਆਇਆ ਸ਼ਾਬਾਸ਼ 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 ਚੱਕਲਾ ਚੱਕਲਾ ਆ ਲੈ ਗਏ ਚੱਕ ਕੇ ਦੇਖਿਆ ਬਹੁਤ ਚਲਾਕ ਹੁੰਦੇ ਨੇ ਮਤਲਬ ਸਾਰਾ ਪੈਕਟ ਲੈ ਗਏ ਚੁੱਕੋ ਕੇ ਉਹਨਾਂ ਨੂੰ ਇਹ ਰਹਿ ਗਏ ਵਿਚਾਰੇ ਚਲੋ ਕੋਈ ਨੀ ਇੱਕ ਬੰਦਾ ਤਾਂ ਰੱਜ ਕੇ ਖਾਊਗਾ
ਬਹੁਤ ਜ਼ਿਆਦਾ ਯਾਰ ਉਹ ਨਾ ਤਾਂ ਹੀ ਨਹੀਂ ਪਾਉਂਦੇ ਤਾਂ ਹੀ ਲਿਖਿਆ ਹੁੰਦਾ ਉਹਨਾਂ ਦੇ ਕਿਉਂਕਿ ਇਹ ਗੱਡੀ ਥੱਲੇ ਆ ਸਕਦੇ ਵਿਚਾਰੇ ਨਾ ਚਲੋ ਕੋਈ ਨਹੀਂ ਵੀ ਰੱਬ ਦੇ ਰੂਪ ਨੇ ਵਿਚਾਰੇ ਯਾਰ ਇਹਨਾਂ ਨੇ ਵੀ ਤਾਂ ਕੁਛ ਔਰ ਕਮੈਂਟ ਕਰਕੇ ਆਪ ਬਤਾ ਸਕਦੇ ਹੋ ਕਿ ਕੈਸਾ ਲਗਾ ਇਹ ਟੂਰ ਆਪਕੋ ਔਰ ਦੋਸਤੋ ਜੋ ਚੈਨਲ ਪੇ ਨਏ ਹੈ ਉਹ ਚੈਨਲ ਕੋ ਸਬਸਕ੍ਰਾਈਬ ਜ਼ਰੂਰ ਕਰਦੇ ਹੈ ਠੀਕ ਹੈ ਜੀ ਮਿਲਤਾ ਹੂੰ ਫਿਰ ਅਗਲੀ ਵੀਡੀਓ ਮੇਂ ਟੇਕ ਕੇਅਰ ਬਾਏ ਬਾਏ ਰਾਮ ਸਵਾਮੀ ਮੈਂ ਆਪਕਾ ਦੋਸਤ ਦਵਿੰਦਰ ਸਿੰਘ